बेटा सुन, जिस चीज दी लोड होवे ले आवो, मोरा होर चाहिदे होण ते मैथों ले लेना। रख पुत्तर। माता जी, इत्थे वी तां सब कुछ तुहाडा ही है ना, ए खेचल ना करो, मैं रोटी बनाउंदी आं। गुरु जी, सरसा नदी ते आके सारा परिवार बिछड़ गया। माता जी, छोटे साहबजादे पता नहीं कित्थे चले गए। अजीत सिंह जंग में शहीद हो गए ने, फिर भी तुहाडे मत्थे ते कोई शिकन नहीं। दुनिया जीवन दे तरीके लभदी है, ते तुहाडा हौसला सिंघां नूं शहीद होण दी जात सिखांदा है। बस हुण तां बाबा जुझार सिंह ते ही आसा ने कि इह वड्डा हो के पंथ दी बागडोर संभालेगा। गुरु पिता जी, मैं भी वड्डे वीर वांग जंग च जावांगा। ना जुझार सिंह, ना, तू एहो जी गल ना कर, तू तो हाले बहुत छोटा है। गुरु जी, इहनू समझाओ ना। मैं सेवा सिंह नूं कहना कि अगला जत्था वो लेके जाएगा। जथेदार जी, मानदा हाँ कि मैं तलवारबाजी विच पूरा निपुण नहीं, पर अनजान इन्ना भी नहीं कि 8-10 नूं मार के मर ना सका। गुरु पिता जी, मैनू आशीर्वाद दिओ। शस्त्र धारण करके युद्ध विच जान तो पहला जिवें तेरा वड्डा वीर सोहना गबरू जवान लगता है, तू भी उसी तरह लग्या करेगा। तुहाडे आशीर्वाद तो बिना भला मैं मैदाने जंग विच किवें जावांगा, उदों खुद ही देख लेना। गुरु मां, तुसी इत्थे? हां, जंग ते जान तो पहला मैं अपने पुत्र नूं मिलन आई सी। गुरु पिता जी दे चरण स्पर्श करन लग्या, मैं यही सोच रहा सी कि काश अज मेरे कोल मेरे गुरु मां हुंदे, मैं उन्हां दा भी आशीर्वाद लेके जंग नूं जांदा। डरता नहीं लग रहा? मां, मैं तां सिर तो पैर तक जोश नाल भर गया। मैनूं फकर है मेरे लाल, अज मेरा लाल जंग विच लड़न वाला योद्धा बन के नितरेगा। मां, तुहाडी अखां चो हंजू? ए हंजू नहीं, आशीर्वाद दे पुत्तर। जिव जिव हुकम तिवे तिवकार, नानक साचे की साची कार। Oh!
दुद्ध दंदियां हाले टुटिया नहीं ते सूरमिया ना लड़न आ गया है। कईयां दा शिकार तक कर चुके हैं ते वियां दा हले और करांगा। ओए गुरुदेव पुत्रा बस तू तो वी कैसी जी, लगता कोई चोर थोड़ी गठड़ी ले गया। कोई गल नहीं पुत्र, उस चोर दी भी कोई मजबूरी होएगी। हाँ, पर माता जी उस विच ता थोड़ी सारी दौलत सी। नहीं पुत्र, मेरा सब कुछ ता मेरे कोल है। नहीं नहीं माता जी, मैं जाके कोतवाली विच शिकायत कर दा। रहन दे पुत्र, आजकल चोरां नाल ज्यादा लोग कोतवाली विच लुटे जांदे ने। जिद्दां आखो माता जी। कोतवाल आया तो मेरा खजाना ही ले जावेगा। ओए सही क्या सी उन्होंने, पंत मुट्ठी खुले हाथ दियां उंगलियां तोड़ दिंदी है। इन्हां दे गुरु च जरूर कोई गैबी ताकत है। कोई गैबी ताकत नहीं हैदर मियां, जंग विच फतेह जिगरे वालियां दी हुंदी है। वजीर खान नूं कहो अपने बच्चे नूं जंग विच भेज के विखावे। मुगलां वालों कोई हरकत नहीं है जथेदार जी। गुरु साहब ने फैसला किया है कल दे जथे नाल खुद जंग विच जाणगे। नहीं संगत सिंह जी, ये नहीं होना चाहिए। किसी भी कीमत ते सानू गुरु साहब नूं रोकना ही पवेगा। दया सिंह जी, गुरु साहब ने पंज प्यारे नूं अमृत छका के खालसा पंथ सजाया। हाँ, एदा मतलब पंज प्यारे ही पंथ ते पंथ ही पंज प्यारे ने। बिल्कुल। बस फिर असी सारे जाके गुरु साहब नूं बेनती करदे आ कि गुरु जी तुसी हो ता पंथ है ते साडे सिखां दे लई पंथ ही सब कुछ है। खालसा ही गुरु,
ਤੇ ਗੁਰੂ ਹੀ ਖਾਲਸਾ ਹੈ। ਗੁਰੂ ਸਾਹਿਬ ਜੀ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਜ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ। ਅਸੀਂ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੜੀ ਛੱਡ ਕੇ ਚਲੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਰਾਤ ਗੁਰੂ ਸਾਹਿਬ ਆਪਣੇ ਕਿਸੇ ਸਿੰਘ ਨੂੰ ਆਪਣੀ ਪੋਸ਼ਾਕ ਪਵਾ ਕੇ ਗੜੀ ਚੋਂ ਇੱਕ ਆਮ ਆਦਮੀ ਵਾਂਗ ਨਿਕਲੇ। ਉਹਨਾਂ ਨਾਲ ਭਾਈ ਦਇਆ ਸਿੰਘ, ਧਰਮ ਸਿੰਘ ਤੇ ਭਾਈ ਮਾਨ ਸਿੰਘ ਸਨ, ਪਰ ਜਾਂਦੇ ਜਾਂਦੇ ਵੀ ਯੋਧਾ ਦੀ ਤਰ੍ਹਾਂ ਦੁਸ਼ਮਣਾਂ ਨੂੰ ਲਲਕਾਰਦੇ ਹੋਏ ਗਏ। ਤਾੜੀ ਠੋਕ ਕੇ ਕਿਹਾ, ਹਿੰਦ ਦਾ ਪੀਰ ਜਾ ਰਿਹਾ ਹੈ, ਕੋਈ ਰੋਕ ਸਕਦਾ ਹੈ ਤਾਂ ਰੋਕ ਲਵੇ। ਇਹ ਸੁਣ ਕੇ ਮੁਗਲਾਂ ਵਿੱਚ ਤਰਥੱਲੀ ਮਚ ਗਈ। ਉਹ ਕੁਝ ਦਿਖਾਈ ਨਹੀਂ ਦੇ ਰਿਹਾ, ਤੇਰਾ ਸੁਣਾਈ ਵੀ ਨਹੀਂ ਦੇ ਰਿਹਾ। ਗੁੱਪ ਹਨੇਰੀ ਰਾਤ ਸੀ, ਕਿਸੇ ਨੂੰ ਸੁਝਿਆ ਹੀ ਨਹੀਂ ਕਿ ਕੀ ਹੋਇਆ। ਉਹ ਮੈਂ ਠੀਕ ਸੁਣਿਆ, ਮੈਂ ਫੌਜਦਾਰ ਨੂੰ ਜਾ ਕੇ ਦੱਸਦਾ। ਅਗਲੀ ਸਵੇਰ ਚਮਕੌਰ ਸਾਹਿਬ ਵਿੱਚ ਘਮਾਸਾਨ ਯੁੱਧ ਹੋਇਆ। ਜਿਸ ਸਿੰਘ ਨੇ ਗੁਰੂ ਜੀ ਦਾ ਬਾਣਾ ਪਾਇਆ ਸੀ ਉਸਨੂੰ ਦੇਖ ਕੇ ਫੌਜਦਾਰ ਨੂੰ ਲੱਗਿਆ ਉਸਨੇ ਗੁਰੂ ਜੀ ਨੂੰ ਮਾਰ ਦਿੱਤਾ ਹੈ। ਵਜ਼ੀਰ ਖਾਨ ਖੁਸ਼ੀ ਨਾਲ ਨੱਚ ਉੱਠਿਆ। ਓਏ ਮੂਰਖੋ, ਇਹ ਗੁਰੂ ਨਹੀਂ ਹੈ, ਕੋਈ ਹੋਰ ਹੈ। ਜਾਓ ਜਾ ਕੇ ਗੜੀ ਦਾ ਕੋਨਾ ਕੋਨਾ ਛਾਨ ਮਾਰੋ। ਖਾਨ ਸਾਹਿਬ, ਗੜੀ 'ਚ ਤਾਂ ਕੋਈ ਵੀ ਨਹੀਂ ਹੈ, ਬਸ ਗੁਰੂ ਦਾ ਇੱਕ ਨੀਲਾ ਕੋੜਾ ਤੇ 4 ਅਰਬੀ ਕੋੜੇ ਖੜੇ ਨੇ। ਇਸ ਦਾ ਮਤਲਬ ਹੈ ਕਿ ਉਹ ਇੱਕ ਵਾਰ ਫੇਰ ਸਾਡੀਆਂ ਅੱਖਾਂ 'ਚ ਘੱਟਾ ਪਾ ਕੇ ਨਿਕਲ ਗਿਆ। ਗੁਸਤਾਖੀ ਮਾਫ਼ ਖਾਨ ਸਾਹਿਬ, ਗੁਰੂ ਤਾਂ ਜ਼ੋਰ ਦੀ ਆਵਾਜ਼ ਦੇ ਕੇ ਗਿਆ। ਕੱਲ ਰਾਤ ਜੋ ਮੈਂ ਸੁਣਿਆ ਫੇਰ ਉਹ ਠੀਕ ਸੀ। ਹਿੰਦ ਦਾ ਪੀਰ ਜਾ ਰਿਹਾ ਹੈ, ਕੋਈ ਰੋਕ ਸਕੇ ਤਾਂ ਰੋਕ ਲਏ। ਮੈਂ ਤਾਂ ਫੌਜਦਾਰ ਨੂੰ ਉਸੇ ਵੇਲੇ ਜਾ ਕੇ ਦੱਸਿਆ ਸੀ। ਮੈਨੂੰ ਕਿਉਂ ਨਹੀਂ ਦੱਸਿਆ? ਹੁਣ ਜਾਓ, ਹਰ ਪਾਸੇ ਜਾ ਕੇ ਉਸਨੂੰ ਤਲਾਸ਼ ਕਰੋ। ਮੈਨੂੰ ਉਹ ਹਰ ਹਾਲਤ ਵਿੱਚ ਚਾਹੀਦਾ ਹੈ। ਮੈਂ ਉਸਦੇ ਸਿਰ ਤੇ ਤੁਰਕੀ ਪੱਗ ਬੰਨ ਕੇ ਉਸ ਨੂੰ ਆਪਣਾ ਗੁਲਾਮ ਬਣਾਵਾਂਗਾ। ਸਿਪਾਹੀਓ, ਜੈ ਜੈਕੀਓ, ਮਾਰ ਗੇਰੋ ਉਸ ਗੁਰੂ ਦੇ ਬਾਜ਼ ਨੂੰ। ਤੁਹਾਡੀ ਇੱਜ਼ਤ ਤੇ ਹੱਥ ਪਾਇਆ, ਛੱਡਾਂਗੇ ਨਹੀਂ। ਆਲੋ ਪੁੱਤਰ, ਦੁੱਧ। ਦਾਦੀ ਮਾਤਾ, ਗੰਗੂ ਅਜੀਤ ਵੀਰੇ ਨੂੰ ਸੁਨੇਹਾ ਪਹੁੰਚਾ ਕੇ ਆ ਗਿਆ। ਤੂੰ ਵੀ ਆਪਣੇ ਦਾਦਾ ਜੀ ਵਾਂਗ ਗੱਲ ਨੂੰ ਭੁੱਲਦਾ ਨਹੀਂ। ਦਾਦੀ ਮਾਂ, ਅੱਜ ਮੈਂ ਸੁਪਨੇ ਚ ਦਾਦਾ ਜੀ ਨੂੰ ਮਿਲਿਆ। ਦਾਦਾ ਜੀ ਨੂੰ? ਹਾਂ, ਉਹ ਦਿੱਲੀ ਚਾਂਦਨੀ ਚੌਕ ਵਿੱਚ ਰਹਿੰਦੇ ਨੇ। ਉਹਨਾਂ ਨੇ ਉੱਥੇ ਬਹੁਤ ਵੱਡਾ ਮਹਿਲ ਬਣਾਇਆ ਹੈ। ਹਾਂ, ਤੇ ਮਹਿਲ ਦਾ ਰੰਗ ਚਿੱਟਾ ਹੈ। ਹਾਂ ਹਾਂ, ਚਿੱਟਾ ਹੀ ਹੈ। ਗੱਲ ਸੁਣੋ, ਤੁਸੀਂ ਦੋਵਾਂ ਨੇ ਇੱਕੋ ਸੁਪਨਾ ਕਿਵੇਂ ਵੇਖ ਲਿਆ? ਇਹ ਛੋਟੂ ਸ਼ੈਤਾਨ ਹੈ ਮਾਂ, ਇਹ ਚੋਰੀ ਛੁਪੇ ਮੇਰੇ ਸੁਪਨੇ ਚ ਆਕਿਆ ਹੋਵੇਗਾ। ਦਾਦੀ ਮਾਂ, ਪਹਿਲੇ ਮੈਂ ਦੱਸਿਆ ਨਾ ਤੁਹਾਨੂੰ, ਇਹਨਾਂ ਨੇ ਲੁਕ ਕੇ ਮੇਰਾ ਸੁਪਨਾ ਦੇਖਿਆ। ਚੱਲ ਦੱਸ, ਉੱਥੇ ਹੋਰ ਕੌਣ ਸੀ? ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ। ਇਹ ਬਿਲਕੁਲ ਠੀਕ ਕਹਿੰਦਾ ਮਾਂ ਜੀ, ਅਜੀਤ ਵੀਰ ਜੀ ਤੇ ਜੁਝਾਰ ਵੀਰ ਜੀ ਉੱਥੇ ਰਹਿੰਦੇ ਨੇ। ਜੁਝਾਰ ਵੀਰ ਜੀ ਨੇ ਗੱਤਕਾ ਛੱਡਤਾ ਤੇ ਅੱਜ ਕੱਲ ਉਹ ਤਲਵਾਰਬਾਜ਼ੀ ਸਿੱਖਦੇ ਨੇ। ਹਾਂ ਦਾਦੀ ਮਾਂ, ਤੇ ਅਜੀਤ ਵੀਰ ਜੀ ਨੇ ਮੈਨੂੰ ਕਿਹਾ ਕਿ ਸਰਹੰਦ ਦੇ ਇਲਾਕੇ ਵਿੱਚ ਕਈ ਦੀਵਾਰਾਂ ਬਹੁਤ ਪੁਰਾਣੀਆਂ ਨੇ, ਬਾਬਰ ਤੋਂ ਵੀ ਪਹਿਲੇ ਦੀਆਂ। ਤੂੰ ਤੇ ਫਤਿਹ ਸਿੰਘ ਧਿਆਨ ਨਾਲ ਖੇਲਿਆ ਕਰੋ, ਕਿਤੇ ਕੋਈ ਕੰਨ ਤੁਹਾਡੇ ਦੋਹਾਂ ਤੇ ਨਾ ਗਿਰ ਪਵੇ। ਨਾ ਪੁੱਤਰ, ਸ਼ੁਭ ਸ਼ੁਭ ਬੋਲਿਆ ਕਰੋ, ਇਹੋ ਜਿਹੇ ਮਾੜੇ ਲਫ਼ਜ਼ ਨਹੀਂ ਸੁਬਾਨ ਤੋਂ ਕੱਢੀ ਦੇ ਹੁੰਦੇ। ਹੇ ਵਾਹਿਗੁਰੂ, ਸੁਖ ਰੱਖੀ।
लखां दी फौज लैके भी वजीर खां हाले तक गुरु तो फड़ नहीं सकिया। बच्चियां औरतां ते जुल्म करन वाला सूरमा नहीं शैतान को हुंदा है। तेहे काम साडे हत्थों हो रहा है ओ बेहतर हुंदा हुकमरान गुरु दी तलाश विच सानू भी चमकौर बुला लेंदे। ਕਿੱਧਰ ਨੂੰ ਮੂੰਹ ਚੱਕਿਆ? ਮੈਂ ਅਗਲੇ ਪਿੰਡ ਕਿਸੇ ਨੂੰ ਮਿਲਣ ਜਾ ਰਹੀ ਹਾਂ। ਕੀ ਨਾਮ ਹੈ ਤੇਰਾ? ਭਾਗੋ, ਬੀਬੀ ਭਾਗੋ। ਤੁਹਾਡੇ ਚੋਂ ਕਿਸੇ ਨੇ ਅਨੰਦਪੁਰ ਵਾਲੇ ਗੁਰੂ ਨੂੰ ਵੇਖਿਆ? ਹਾਂ, ਦਿਨ ਰਾਤ ਦੇਖਦੀ ਹਾਂ, ਹੁਣੇ ਹੁਣੇ ਦੇਖਿਆ। ਕਿੱਥੇ? ਤੂੰ ਵੀ ਅੱਖਾਂ ਬੰਦ ਕਰਕੇ ਧਿਆਨ ਲਗਾ, ਤੈਨੂੰ ਵੀ ਗੁਰੂ ਸਾਹਿਬ ਦਿਖਣਗੇ। ਓਏ ਸਿੱਖਣੀਏ, ਤੈਨੂੰ ਇਹ ਤਲਵਾਰ ਵਿਖਾਈ ਦਿੰਦੀ ਹੈ? ਜੇ ਕੁਛ ਪਤਾ ਹੈ ਤਾਂ ਦੱਸ। ਸਾਨੂੰ ਉਹਨੂੰ ਗ੍ਰਿਫਤਾਰ ਕਰਨ ਦਾ ਹੁਕਮ ਹੋਇਆ ਹੈ। ਪਹਿਲਾਂ 2 ਗਜ ਤਾਂ ਛਾਲ ਮਾਰ ਲੈ, ਫਿਰ 6 ਗਜ ਵੀ ਮਾਰ ਲਵੀ। ਕੀ ਮਤਲਬ ਹੈ ਤੇਰਾ? ਪਹਿਲਾਂ ਗੁਰੂ ਦੀ ਸਿੰਘਣੀ ਨੂੰ ਤਾਂ ਫੜ ਕੇ ਵਿਖਾ, ਫਿਰ ਗੁਰੂ ਨੂੰ ਵੀ ਫੜ ਲਵੀ। ਜਾਓ ਗਿਧੜਾ ਵਾਂਗ ਆਪਣੇ ਘਰਾਂ ਵਿੱਚ ਲੁੱਕ ਕੇ ਬੈਠ ਜਾਓ ਜਿੰਨਾ ਸਿੰਘਣੀਆਂ ਨੇ ਬਲਵਾਨ ਸ਼ੇਰਾਂ ਨੂੰ ਜਨਮ ਦਿੱਤਾ ਉਹ ਬਬਕ ਮਾਰ ਕੇ ਜ਼ਾਲਿਮ ਦੇ ਸੀਨੇ ਫਾੜ ਸਕਦੀਆਂ ਨੇ ਬੋਲੇ ਸੋ ਨਿਹਾਲ ਜੇ ਮਾੜੀ ਮੋਟੀ ਵੀ ਤੁਹਾਨੂੰ ਸ਼ਰਮ ਹੈ ਤਾਂ ਡੁੱਬ
साहिब मेरा नीत नवा सदा सदा दातार मेरा दातार ता बख्शनहार है। माता जी सानू उस दातार परम कृपा निदान जी दे चरण शरण ले जाओ। जरूर लेके जावांगी, मैं तुहानू उहनां नाल मिलावांगी। दिल जदो अंतर ध्यान होके अपनी अखां नाल वेखदा है ता मैनू अपने गुरु दे साक्षात दर्शन हुंदे ने। साडी उहनां नाल मुलाकात जल्दी होवेगी। पता नहीं साड़े गुरु पिता किथे ने? नहीं पुत्र, मेरा गोविंद मेरी पोतियां दे सवालां च ते अपनी मां दे ख्यालां च पता नहीं किथे गुम हो के रह गया। मित्र प्यारे नू हाल मुरीदां दा कहना बिन रोग रजाइयां दा ओड़न नाग निवासां दे रहना नाग निवासां दे रहना। मित्र प्यारे नू हाल मुरीदां दा कहना सुराही खंजर प्याला
बिंग कसाइयां दा सैना, बिंग कसाइयां दा सैना। मित्र प्यारे हाल मुरीदां दा कहना। यारड़ दा सानू सत्थर चंगा, यारड़ दा सानू सत्थर चंगा। पट खेड़ियां दा रहना, पट खेड़ियां दा रहना। मित्र प्यारे नू हाल मुरीदां दा कहना। गुरु साहब जी कोल पहुंच के तिन्ना सिंघां ने निरंकार दा शुक्रगुजार कीता। उन्हां दी फटी पोशाक ते जख्मी पैर देख के उन्हां दी खुशी नामोशी विच बदल गई। बोल मिर्जा। जनाब, गुरु दी माता ते बच्चियां नूं कित्थे रखना है? ऐ दिल्ली तो आए शाही मेहमान हन, जड़ा पूछदा कित्थे रखना है? जाओ, इन्हां नूं ठंडे बुर्ज विच कैद कर दियो। माफ करना जनाब, बुर्ज दियां ठंडियां हवावां नाल तां चंगे तगड़े बंदे दे वी हथ पैर नीले हो जांदे ने। तू शायद सुनिया नहीं, सिंह कहंदे हन उन्हां दा खून गर्म हुंदा है, फिर उन्हां नूं भला ठंड किवें लगेगी। नाले हां सच, ए हिंदे पीर दा कुटुंब है, इन्हां नूं किसी चीज दा घाटा नहीं, इसलिए तू इन्हां नूं कुछ नहीं देगा। कोई बिस्तर नहीं, पानी नहीं, रोटी दा टुकड़ा तक नहीं। दादी माँ, गुरु पिता दी माता हो के तुहाडियां अखां च उदासी? इधर वेखो, असी उन्हां दे बच्चे हाँ, असी तां बिल्कुल भी नहीं घबराए। नाले तुसी ही तां सानू सिखाया है कि अकाल पुरख दा भाणा मिठा करके मनना चाहिदा है। फतेह सिंह, चल दादी नू याद कराइए। अकाल पुरख जो करदा है ठीक करदा है, उसदे हुक्म बिना तां पत्ता भी नहीं हिलदा। उस दे बुरे काम विच भी अच्छाई हुंदी है, पर असी उस नू समझ नहीं सकदे। ऐस लई उस नू भुलण दी गलती कर बैठदे हां ते दुख पाउंदे हां। जेकर तुहानू मेरियां गल्लां इस हद तक याद ने मेरे बच्चो, तां मैं कदी नहीं भुलांगी कि तुसी मेरे शेर पुत्र दे लाल हो ते मैं उसकी मां। मिर्जा जी, मैं निकी अर्ज करना चाहता सी, मैं उहदे लई तुहानू कुछ भी देने लई तैयार हाँ। कुछ भी देने लई तैयार है मोती? तां फिर असी भी कुछ भी सुनने लई तैयार हाँ। मिर्जा जी, मैं गुरु जी दे माता जी ते उहनां दे बच्चियां लई आ दुध ले जाना चाहता सी। ठीक है, मलाई मैनू दे जा ते दुध तू ले जा। ओए मोती रुक, ए मलाई दा वक्खर थोड़ी निकलू, चल वापस। खान साहब, आज मेरे को लही है, कल मैं अपनी कारवाली दे सारे गहने ले आवांगा। गहने ले आवेंगा? ओ ता मैं आज दे हिसाब विच गिन लवांगा, कल दे हिसाब विच की देंगा। कुछ ता करांगा जी। कल गहने याद ना ले आई, चल जा। हे वाहेगुरु, माता जी ते बच्चा दी सेवा देन दा तेरा लख लख शुक्र है। माता जी, तुहाडे ते इन्हां बच्चियां लई दुध लै के आया, मोती दी माड़ी जी सेवा कबूल कर लैणी। मोती पुत्तर,
ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਜਿੰਨਾ ਚਿਰ ਤੁਸੀਂ ਇੱਥੇ ਹੋ ਮੇਰੀ ਇਹ ਸੇਵਾ ਇਸੇ ਤਰ੍ਹਾਂ ਕਬੂਲ ਕਰਦੇ ਰਹੋਗੇ ਜੀ ਅੱਛਾ ਪੁੱਤਰ ਬੇਟਾ ਤੈਨੂੰ ਮੇਰੇ ਗੋਬਿੰਦ ਪੁੱਤਰ ਦੀ ਕੋਈ ਖਬਰ ਮਿਲੀ ਹੋਵੇ ਉਹ ਤਾਂ ਅੰਤਰਜਾਮੀ ਨੇ ਸਭ ਦੀ ਖਬਰ ਰੱਖਦੇ ਨੇ ਫਿਰ ਉਹਨਾਂ ਦੀ ਖਬਰ ਮੇਰੇ ਵਰਗੇ ਮਾਮੂਲੀ ਇਨਸਾਨ ਨੂੰ ਕੀ ਹੋਏਗੀ ਬਸ ਇੰਨਾ ਸੁਣਿਆ ਸੀ ਚਮਕੌਰ ਵਿੱਚ ਕਮਸਾਨ ਦਾ ਯੁੱਧ ਹੋਇਆ ਨਤੀਜਾ ਕੀ ਨਿਕਲਿਆ ਪਤਾ ਨਹੀਂ ਮਾਤਾ ਜੀ ਇੱਕ ਗੱਲ ਸਮਝ ਨਹੀਂ ਆਈ ਕਿਹੜੀ ਗੱਲ ਇੱਕ ਪਾਸੇ ਤਾਂ ਵਜ਼ੀਰ ਖਾਨ ਦੇ ਸਿਪਾਹੀ ਹੱਥ ਵਿੱਚ ਨੰਗੀ ਤਲਵਾਰਾਂ ਫੜੀ ਗੁਰੂ ਸਾਹਿਬ ਦਾ ਸਿਰ ਕਲਮ ਕਰਨ ਲਈ ਉਹਨਾਂ ਨੂੰ ਜਗ੍ਹਾ ਜਗ੍ਹਾ ਤੇ ਲੱਭਦੇ ਫਿਰਦੇ ਨੇ ਤੇ ਦੂਜੇ ਪਾਸੇ ਉਸੇ ਇਲਾਕੇ ਵਿੱਚ ਦੋ ਮੁਸਲਮਾਨ ਭਰਾਵਾਂ ਨੇ ਗੁਰੂ ਸਾਹਿਬ ਨੂੰ ਬੜੀ ਇੱਜ਼ਤ ਨਾਲ ਆਪਣੇ ਘਰ ਵਿੱਚ ਰੱਖਿਆ ਹੈ ਬੰਦੇ ਬੜੇ ਨੇਕ ਨੇ ਨੇਕ ਨੇ ਤੇ ਅਨੇਕ ਨੇ ਅਨੇਕਾਂ ਉਹਨਾਂ ਦੇ ਭਗਤ ਹਨ ਸੈਂਕੜੇ ਉਹਨਾਂ ਦੀ ਫੌਜ ਦੇ ਸਿਪਾਹੀ ਹਨ ਕਈਆਂ ਨੂੰ ਤਾਂ ਗੁਰੂ ਸਾਹਿਬ ਨੇ ਆਪਣੀ ਫੌਜ ਦਾ ਮੁਖੀਆ ਤੱਕ ਬਣਾ ਰੱਖਿਆ ਗੁਰੂ ਸਾਹਿਬ ਕਿਸੇ ਮੁਸਲਮਾਨ ਜਾਂ ਇਸਲਾਮ ਦੇ ਖਿਲਾਫ ਨਹੀਂ ਹਨ ਉਹ ਤਾਂ ਉਸ ਕੱਟਰਵਾਦ ਸੋਚ ਦਾ ਵਿਰੋਧ ਕਰਦੇ ਹਨ ਜਿਹੜੀ ਕਮਜ਼ੋਰ ਤੇ ਮਜ਼ਲੂਮ ਲੋਕਾਂ ਦਾ ਧਰਮ ਪਰਿਵਰਤਨ ਕਰਕੇ ਉਹਨਾਂ ਦਾ ਤਨ ਦੌਲਤ ਲੁੱਟ ਰਹੀ ਹੈ ਗੁਰੂ ਸਾਹਿਬ ਔਰੰਗਜ਼ੇਬ ਤੇ ਉਸ ਦੇ ਦੂਤ ਵਜ਼ੀਰ ਖਾਂ ਵਿੱਚ ਚੱਲ ਰਹੀ ਹੈ ਲੜਾਈ ਕਿਸੇ ਸਿੱਖ ਜਾਂ ਮੁਸਲਮਾਨ ਦੀ ਲੜਾਈ ਨਹੀਂ ਹੈ ਇਹ ਤਾਂ ਅੱਛਾਈ ਬੁਰਾਈ ਨਾਲ ਲੜ ਰਹੀ ਹੈ ਜਿਹੜੀ ਹਮੇਸ਼ਾ ਚੱਲਦੀ ਰਹੇਗੀ ਇਸੇ ਅੱਛਾਈ ਬੁਰਾਈ ਦਾ ਸਬਕ ਪੜਾ ਕੇ ਤੁਸੀਂ ਕਈ ਪਟਕੇ ਹੋਏ ਸਿੰਘਾਂ ਨੂੰ ਸਿੱਧੇ ਰਾਹ ਪਾਇਆ ਇਸ ਕਾਰਜ ਲਈ ਖਾਲਸਾ ਪੰਥ ਤੁਹਾਡਾ ਹਮੇਸ਼ਾ ਰਿਣੀ ਰਹੇਗਾ ਮਾਤਾ ਜੀ ਮੈਂ ਤਾਂ ਆਪਣੇ ਗੁਰੂ ਦਾ ਇੱਕ ਨਿਮਾਣਾ ਜਿਹਾ ਸਿਪਾਹੀ ਹਾਂ ਜਿਸਨੇ ਆਪਣੀ ਨਜ਼ਰ ਆਪਣੇ ਗੁਰੂ ਦੇ ਫਰਮਾਨ ਤੇ ਟਿਕਾ ਰੱਖੀ ਹੈ ਕਿ ਕਦ ਮੇਰਾ ਦਸ਼ਮੇਸ਼ ਪਿਤਾ ਮੈਨੂੰ ਹੁਕਮ ਦੇਵੇ ਤੇ ਮੈਂ ਦੁਸ਼ਮਣਾਂ ਨਾਲ ਭਿੜ ਜਾਵਾਂ ਖਾਨ ਸਾਹਿਬ ਬਜ਼ੁਰਗ ਔਰਤ ਤੇ ਬੱਚਿਆਂ ਨੂੰ ਗ੍ਰਿਫਤਾਰ ਕਰਨਾ ਤਾਂ ਸਾਡੇ ਸਿਧਾਂਤਾਂ ਦੇ ਖਿਲਾਫ ਹੈ ਕੀ ਉਹਨਾਂ ਨੇ ਸਰਹੰਦ ਚ ਆ ਕੇ ਕੋਈ ਬਗਾਵਤ ਕੀਤੀ ਉਹਨਾਂ ਦਾ ਕਸੂਰ ਕੀ ਹੈ ਉਹਨਾਂ ਦਾ ਕਸੂਰ ਹੈ ਕਿ ਉਹ ਬਾਗੀ ਗੋਬਿੰਦ ਦੀ ਮਾਂ ਤੇ ਉਸਦੇ ਬੱਚੇ ਨੇ ਉਸ ਬਾਗੀ ਗੋਬਿੰਦ ਨੇ ਸਾਡੀ ਨੱਕ ਵਿੱਚ ਦਮ ਕਰ ਰੱਖਿਆ ਮੈਂ ਉਸਨੂੰ ਗ੍ਰਿਫਤਾਰ ਕਰਨ ਲਈ ਉਸਦੇ ਪਰਿਵਾਰ ਨੂੰ ਹਿਰਾਸਤ ਵਿੱਚ ਲਿਆ ਪਰ ਧਿਆਨ ਰਹੇ ਬੱਚਿਆਂ ਤੇ ਮਾਂ ਉੱਤੇ ਕੋਈ ਆਂਚ ਨਹੀਂ ਆਉਣੀ ਚਾਹੀਦੀ ਜੇਕਰ ਕੋਈ ਊਂਚ ਨੀਚ ਹੋਈ ਤਾਂ ਸਾਨੂੰ ਮਜਬੂਰਨ ਹਰਫੀਆ ਬਿਆਨ ਦਾ ਦਸਤਾਵੇਜ਼ ਦਿੱਲੀ ਭੇਜਣਾ ਪਵੇਗਾ ਗਾਜ਼ੀ ਸਾਹਿਬ ਕੁਝ ਕਰੋ ਪਰ ਮੇਰੇ ਹੱਥਾਂ ਵਿੱਚ ਕੁਝ ਤਾਂ ਦਿਓ ਬਾਗੀ ਉਹਨਾਂ ਦਾ ਬਾਪ ਹੈ ਬੱਚੇ ਤਾਂ ਨਹੀਂ ਜੋ ਮੈਂ ਉਹਨਾਂ ਦੀ ਸਜ਼ਾਏ ਮੌਤ ਦਾ ਫਤਵਾ ਤੁਹਾਡੇ ਹੱਥਾਂ ਵਿੱਚ ਰੱਖਦਾ ਇਹ ਮੌਕਾ ਮੈਂ ਹੱਥੋਂ ਨਹੀਂ ਜਾਣ ਦੇਣਾ ਚਾਹੁੰਦਾ ਇੱਕੋ ਤਰੀਕਾ ਹੈ ਨਾ ਤੁਹਾਨੂੰ ਫਤਵਾ ਲੈਣ ਦੀ ਲੋੜ ਪਵੇਗੀ ਤਾਂ ਨਾ ਮੈਨੂੰ ਦੇਣ ਦੀ ਤੇ ਤੁਸੀਂ ਗੋਬਿੰਦ ਤੋਂ ਵੀ ਆਪਣਾ ਬਦਲਾ ਲੈ ਪਾਓਗੇ ਉਹ ਕਿੱਦਾਂ ਜੇਕਰ ਬੱਚਿਆਂ ਤੋਂ ਸਾਡਾ ਧਰਮ ਕਬੂਲ ਕਰਵਾ ਲਿਆ ਜਾਵੇ ਤਾਂ ਜਦੋਂ ਉਸਦੀ ਔਲਾਦ ਹੀ ਸਾਡਾ ਮਜ਼ਹਬ ਕਬੂਲ ਕਰ ਲਵੇਗੀ ਤਾਂ ਉਸ ਗੁਰੂ ਲਈ ਇਸ ਤੋਂ ਵੱਡੀ ਕੋਈ ਹੋਰ ਹਾਰ ਹੋ ਨਹੀਂ ਸਕਦੀ ਪਰ ਮੈਂ ਆਪਣੇ ਬੱਚਿਆਂ ਨਾਲ ਕਿਉਂ ਨਹੀਂ ਜਾ ਸਕਦੀ ਬੇਕਾਰ ਦੀ ਸਿੱਧ ਨਾ ਕਰੋ ਮਾਤਾ ਜੀ ਸਾਨੂੰ ਜਿਵੇਂ ਹੁਕਮ ਹੋਇਆ ਅਸੀਂ ਤਾਂ ਉਵੇਂ ਕਰ ਰਹੇ ਹਾਂ ਚਲੋ ਚਲੋ ਤੁਸੀਂ ਕਿਉਂ ਵਕਤ ਬਰਬਾਦ ਕਰ ਰਹੇ ਹੋ ਬੱਚਿਆਂ ਨੂੰ ਨਾਲ ਲੈ ਕੇ ਚਲੋ ਹਾਂ ਸਾਹਿਬ ਜੋ ਕਰਨਾ ਹੈ ਉਹ ਸੋਚ ਲਿਆ ਤੁਸੀਂ ਵੇਖਣਾ ਜਿਵੇਂ ਤੁਸੀਂ ਚਾਹੁੰਦੇ ਸੀ ਉਵੇਂ ਹੀ ਹੋਵੇਗਾ ਵੱਡਾ ਦਰਵਾਜ਼ਾ ਬੰਦ ਤੇ ਛੋਟਾ ਖੁੱਲਿਆ ਸਪਾਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਰਹੇ ਨੇ ਸਾਡੇ ਸਿਪਾਹੀ ਸਿਰ ਝੁਕਾ ਕੇ ਦਰਬਾਰ ਚ ਆਉਣਗੇ ਬੱਚੇ ਵੀ ਉਹਨਾਂ ਦੀ ਨਕਲ ਕਰਨਗੇ ਹਿੰਦ ਦੇ ਪੀਰ ਦੇ ਬੱਚੇ ਸੁਬਾ ਇਸ ਸਰਹੰਦ ਨਵਾਬ ਵਜ਼ੀਰ ਖਾਨ ਦੇ ਸਾਹਮਣੇ ਆਉਂਦੇ ਸਾਰ ਸਿਰ ਝੁਕਾਉਣਗੇ
खालसा वाहेगुरु जी की फतेह। हर कोई सलाम करता है भाई, बच्चियां को बड़ी बड़ी भूल हुई है। इस सरहंद दे नवाब वजीर खान दा दरबार है, इत्थे कोई भी बंदा आके किसी भी गुरु दी फतेह नहीं बुला सकता। चलो बच्चियों, नवाब साहब को माफी मंगो, अदब नाल सिर चुका के सलाम करो। ਅਸੀਂ ਵਾਹਿਗੁਰੂ ਵਿੱਚ ਹੀ ਯਕੀਨ ਰੱਖਦੇ ਹਾਂ, ਉਸੇ ਪਰਮਾਤਮਾ ਅੱਗੇ ਝੁਕਦੇ ਹਾਂ ਜੋ ਆਤਮਾ ਦੇ ਰੂਪ ਵਿੱਚ ਹਰ ਕਿਸੇ ਦੇ ਅੰਦਰ ਵਸਦਾ ਹੈ। ਉਸ ਤੋਂ ਬਿਨਾਂ ਅਸੀਂ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ। ਇਹ ਕਾਫਰਾਂ ਦੀ ਬੋਲੀ ਹੈ। ਕਾਫਿਰ ਉਹ ਜਿਹੜਾ ਤਲਵਾਰ ਦੀ ਨੋਕ ਤੇ ਆਪਣਾ ਧਰਮ ਕਿਸੇ ਤੇ ਥੋਪੇ। ਕਾਫਿਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ। ਜੋ ਇਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ, ਜਿਹਦੇ ਦਿਲ ਵਿੱਚ ਦਗਾ ਉਹ ਕਾਫਿਰ ਬੇਈਮਾਨ। ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ, ਹੁਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦਿਓਗੇ? ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ, ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ। ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ। ਬੱਚਿਓ, ਤੁਹਾਡੇ ਗੁਰੂ ਪਿਤਾ ਨੂੰ ਗ੍ਰਿਫ਼ਤਾਰ ਕਰਨ ਲਈ ਮੇਰੇ ਸਿਪਾਹੀ ਚਾਰੋ ਦਿਸ਼ਾਵਾਂ ਵਿੱਚ ਫੈਲ ਚੁੱਕੇ ਨੇ। ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਓਦਾਂ ਹੀ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਲੇ ਜੰਮਿਆ ਨਹੀਂ। ਉਹ ਚਮਕ ਹੈ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਰਜ਼ੀ ਨਾਲ ਚੁੱਕ ਕੇ ਸਲਾਮ ਕਰਦੇ ਨੇ। ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ, ਤੁਹਾਡਾ ਸਿਰ ਵੀ ਆਪਣੇ ਆਪ ਉਹਨਾਂ ਅੱਗੇ ਚੁੱਕ ਜਾਏਗਾ। ਕੀ ਹੋਇਆ ਖਾਨ ਸਾਹਿਬ? ਗੁਰੂ ਪਿਤਾ ਦੇ ਦਰਸ਼ਨ ਹੋਏ ਲੱਗਦੇ ਨੇ। ਖਾਮੋਸ਼! ਬੱਚਿਓ, ਹੁਣ ਤੁਸੀਂ ਸਾਡੇ ਕੋਲ ਰਹੋ, ਮੈਂ ਵਾਅਦਾ ਕਰਦਾ ਹਾਂ ਕਿ ਤੁਹਾਡੀ ਹਰ ਜ਼ਰੂਰਤ ਪੂਰੀ ਕੀਤੀ ਜਾਵੇਗੀ। ਵੈਸੇ ਵੀ ਹੁਣ ਤੁਸੀਂ ਜਾਓਗੇ ਕਿੱਥੇ? ਸ਼ਾਇਦ ਤੁਹਾਨੂੰ ਪਤਾ ਨਹੀਂ, ਅਨੰਦਪੁਰ ਉਜੜ ਚੁੱਕਿਆ ਹੈ। ਤੁਹਾਡੇ ਗੁਰੂ ਪਿਤਾ ਨੂੰ ਅਸੀਂ ਫੜ ਲੈਣਾ। ਤੁਹਾਡੇ ਦੋਨੋਂ ਵੱਡੇ ਭਰਾ ਅਜੀਤ ਤੇ ਜੁਝਾਰ ਚਮਕੌਰ ਦੀ ਲੜਾਈ 'ਚ ਮਰ ਜਾ ਚੁੱਕੇ ਨੇ। ਤੁਹਾਡਾ ਕੀ ਯਕੀਨ ਕਰਨਾ? ਤੁਹਾਡੀ ਤਾਂ ਨੀਅਤ ਹੀ ਠੀਕ ਨਹੀਂ ਹੈ ਖਾਨ ਸਾਹਿਬ, ਬਿਨਾਂ ਕਿਸੇ ਜੁਰਮ ਸਾਨੂੰ ਬੁਰਜ ਵਿੱਚ ਕੈਦ ਕੀਤਾ ਹੋਇਆ। ਖਾਨ ਸਾਹਿਬ ਠੀਕ ਕਹਿ ਰਹੇ ਨੇ ਬੱਚਿਓ, ਇਹਨਾਂ ਦਾ ਧਰਮ ਕਬੂਲ ਕਰੋ, ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ। ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ, ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ। ਬੱਚਿਓ, ਮੌਤ ਦੀ ਨਹੀਂ ਜ਼ਿੰਦਗੀ ਦੀ ਗੱਲ ਕਰੋ, ਤੁਸੀਂ ਜੋ ਚਾਹੋਗੇ ਉਹੀ ਮਿਲੇਗਾ। ਰਹਿਣ ਲਈ ਐਸ਼ੋ ਆਰਾਮ ਤੇ ਮਹਿਲ, ਰਾਜਕੁਮਾਰਾਂ ਦੀ ਤਰ੍ਹਾਂ ਠਾਠ ਬਾਠ। ਜੇਕਰ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ। ਹੈ ਯਾਦ ਦਿਲਾਉਂਦਾ? ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਤਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾ ਰਿਹਾ ਸੀ। ਦਾਦਾ ਜੀ ਨੇ ਕਿਹਾ ਸੀ ਉਹਨਾਂ ਜ਼ਾਲਮਾਂ ਨੂੰ ਕਹੋ ਪਹਿਲਾਂ ਗੁਰੂ ਦਾ ਧਰਮ ਬਦਲੋ, ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ ਖੁਸ਼ੀ ਧਰਮ ਬਦਲ ਲਵੋਗੇ। ਹਾਂ ਹਾਂ, ਯਾਦ ਹੈ। ਤਾਂ ਫੇਰ ਜਿਨ੍ਹਾਂ ਦੇ ਦਾਦਾ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣਾ ਸੀਸ ਦੇ ਦਿੱਤਾ, ਤੁਸੀਂ ਉਹਨਾਂ ਦੇ ਪੋਤਿਆਂ ਨੂੰ ਆਪਣਾ ਧਰਮ ਕਬੂਲ ਕਰਨ ਲਈ ਕਹਿ ਰਹੇ ਹੋ? ਸੋਚ ਲਓ, ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ? ਉਸੇ ਦੀ ਵਿਧਵਾ, ਮਤਲਬ ਤੁਹਾਡੀ ਦਾਦੀ ਹਾਲੇ ਜ਼ਿੰਦਾ ਹੈ। ਹੁਣ ਕੀ ਕਰਨਾ ਹੈ? ਜਾਓ ਉਸ ਨਾਲ ਜਾ ਕੇ ਸਲਾਹ ਕਰੋ, ਕੱਲ ਤੱਕ ਦੀ ਮੌਲਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਤਾਂ ਵੱਡਿਆਂ ਵੱਡਿਆਂ ਨੂੰ ਚੁੱਪ ਕਰਾ ਦਿੰਦੇ ਨੇ। ਇਹ ਬੱਚੇ ਨੇ ਜਾਫਲਾ ਤੋਂ ਜਲਾਏ।
मामूली बच्चे नहीं हन। मैनू नहीं लगता कि वो मनणगे। मैं सब मनवा लवांगा। खान साहब ना भुलो, उन्हां दे खिलाफ कुछ भी करन दे लई तुहानू दरबार दी सहमति भी चाहीदी है। जनाब मेरी सोच दी तारीफ करना। कल नू दरबार विच नवाब मलेर कोटले नू बुलाओ। क्या उसका भरा खाजर खान सिंघां दी लड़ाई विच रोपड़ दे कोल मारिया गया सी, ते उसदे दूजे भरा निहार खान नू सिंघां दे गुरु ने अपने हथी चमकौर दी लड़ाई च मारिया। आप पहला क्यों नहीं सोचा? मेरा काम था उसे नहीं कर देना है। भगवान ने माता ते बच्चों के लिए दूध लोटे च पा दिता। थोड़ा होर कढ़ लैण दिओ, अज मैं खजूर ते लाची भी पाई है। तुसे छीको विच रखे गहने चुक लेने। चुप क्यों, की गल है? गहने तो मिर्जे ने कल दे हिसाब विच जोड़ रखे ने, अज की दवा। ਤੁਸੀਂ ਉਸਨੂੰ ਇਹ ਕਰ ਦੇ ਦਿਓ, ਅਸੀਂ ਸਰਾਂ ਵਿੱਚ ਜਾ ਕੇ ਗੁਜ਼ਾਰਾ ਕਰ ਲਵਾਂਗੇ। ਪਰ ਰੱਬ ਦੇ ਵਾਸਤੇ ਇਸ ਦੁੱਧ ਦੀ ਸੇਵਾ ਵਿੱਚ ਕੋਈ ਵਿਘਨ ਨਾ ਪੈਣ ਦਿਓ। ਪੁੱਤਰ ਬੱਚਿਆਂ ਪ੍ਰਤੀ ਤੇਰੇ ਦਿਲ ਵਿੱਚ ਇੰਨਾ ਪਿਆਰ ਦੇਖ ਕੇ ਮੈਂ ਰੱਬ ਕੋਲ ਦੁਆ ਕਰਾਂਗੀ ਕਿ ਵਾਹਿਗੁਰੂ ਤੇਰੀ ਇਸ ਸੇਵਾ ਨੂੰ ਜ਼ਰੂਰ ਭਾਗ ਲਗਾਏ। ਬਸ ਮਾਤਾ ਜੀ ਉਹ ਸੱਚੇ। ਅੱਜ ਦਰਬਾਰ ਵਿੱਚ ਕੀ ਹੋਇਆ? ਹੋਣਾ ਕੀ ਸੀ ਦਾਦੀ ਮਾਂ? ਡਰਾਉਣ ਲਈ ਸਾਨੂੰ ਇਹ ਵੀ ਕਹਿ ਰਹੇ ਸੀ ਕਿ ਸਾਡੇ ਦੋਵੇਂ ਵੱਡੇ ਵੀਰ ਚਮਕੌਰ ਦੀ ਲੜਾਈ ਵਿੱਚ ਮਾਰੇ ਜਾ ਚੁੱਕੇ ਹਨ। ਬਸ ਇੰਨਾ ਸੁਣਿਆ ਸੀ ਚਮਕੌਰ ਵਿੱਚ ਕਮਸਾਨ ਦਾ ਯੁੱਧ ਹੋਇਆ, ਨਤੀਜਾ ਕੀ ਨਿਕਲਿਆ ਪਤਾ ਨਹੀਂ। ਦਾਦੀ ਮਾਂ। ਹਾਂ ਹਾਂ ਬੱਚਿਓ ਤੁਸੀਂ ਠੀਕ ਕਹਿੰਦੇ ਹੋ, ਉਹ ਤਾਂ ਜੋ ਮੂੰਹ 'ਚ ਆਏ ਬੋਲੀ ਜਾਂਦੇ ਨੇ, ਐ ਥੋੜ੍ਹੀ ਹੁੰਦਾ। ਆਪਾਂ ਬੜੀ ਛੇਤੀ ਉਹਨਾਂ ਕੋਲ ਜਾਵਾਂਗੇ। ਅੱਜ ਸਾਡੇ ਵਿੱਚ ਨਵਾਬ ਮਲੇਰਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ, ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ। ਤੁਹਾਨੂੰ ਪਤਾ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ? ਕੋਈ ਗਲਤੀ ਕੀਤੀ ਹੋਵੇਗੀ। ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ, ਇੰਨਾ ਵੱਡਾ ਵਜ਼ੀਰ ਤੇ ਇੰਨੇ ਨੀਚ ਕੰਮ, ਪਰੇ ਦਰਬਾਰ ਸ਼ਰੇਆਮ। ਗੁਸਤਾਖੀ ਦੀ ਸਜ਼ਾ ਮੌਤ ਹੈ। ਸਜ਼ਾ ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ। ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ? ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ। ਬੇਖੌਫ ਜਿੰਦੇ ਹਾਂ, ਬੇਖੌਫ ਮਰਦੇ ਹਾਂ, ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ। ਸਿੰਘ? ਹਾਂ, ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਜ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ। ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ। ਇਨਸਾਫ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲਾ ਬੰਦਾ ਸਿੰਘ ਹੈ। ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ। ਯੁੱਧ ਵਿੱਚ ਨਾ? ਉਹਨੂੰ ਕਤਲ ਨਹੀਂ, ਕੁਰਬਾਨੀ ਕਹਿੰਦੇ ਨੇ। ਤੁਸੀਂ ਉਸ ਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰ ਰਹੇ ਹੋ। ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹ ਤੇ ਪਰਦਾ ਨਹੀਂ ਪਾ ਸਕਦੇ। ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਮਲੇਰ ਕੋਟਲਾ ਤੈਅ ਕਰਨਗੇ ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ। ਦੱਸੋ ਫਿਰ ਨਵਾਬ ਸਾਹਿਬ, ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਣਾਂ ਨੂੰ? ਮੈਂ ਗੋਬਿੰਦ ਕੋਲੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਂਗਾ। ਪਰ ਮੈਦਾਨੇ ਜੰਗ ਵਿੱਚ ਇਹ ਮੇਰੇ ਗੁਨਾਹਗਾਰ ਨਹੀਂ ਹਨ। ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ।
मैं चाहता हाँ इंसानियत के नाते गोबिंद की मां त्यो दे बच्चों नूं रिहा कर दिता जावे। नवाब साहब तुसी अज साबित कर दिता कि एक अच्छा इंसान ही सच्चा मुसलमान हो सकता है। मैं भी इंसाफ विच यकीन रखदा हां नवाब साहब दी मर्जी ते जनता दी ख्वाहिश दे मद्देनजर मैं इन्हां नूं आजाद कर दियांगा। पर मैं इन्हां कोलों ऐ तां पुछलां कि ये आजाद होके की करनगे? ओही करांगे जो साडे गुरु पिता कर रहे हन ते जिहड़ियां सिंघां दीआं आउण वालीआं नसलां करनगीआं। की आखरी सा तक जुल्म ते बेइंसाफी दे खिलाफ लड़ांगे। ओ किवें? असी अपने गुरु पिता दे सिंघां नूं फेर इकट्ठा करके फौज तैयार करांगे। सुनिया तुसी सारे ने इना दे बागी इरादे? जेड़ा इना दा बागी बाप साडे खिलाफ कर रहा है ओही है बागी बच्चे करना चाहुंदे ने। हुण दसो दरबार विच बैठे काजियो ते वजीरो कि मुगलिया सल्तनत दे इना बागियां बारे ਤੁਹਾਡੀ ਕੀ ਰਾਏ ਹੈ? ਖਾਨ ਸਾਹਿਬ ਹੁਣ ਤਾਂ ਸਭ ਦੀ ਰਾਏ ਇੱਕੋ ਹੀ ਹੋ ਸਕਦੀ ਹੈ, ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਸੁੱਚਾ ਨੰਦ ਜ਼ੁਬਾਨ ਨੂੰ ਲਗਾਮ ਦੇ, ਮਜ਼ਲੂਮਾਂ ਦੇ ਉਹ ਦੋਸਤ ਨੇ ਕੀ ਉਹਨਾਂ ਦੀ ਪਹਿਚਾਣ ਹੈ? ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ। ਸ਼ੁਕਰ ਕਰ ਅਸੀਂ ਤੁਹਾਡੇ ਕੈਦੀ ਹਾਂ, ਨਹੀਂ ਤਾਂ ਸੌ ਗੁਰੂ ਪਿਤਾ ਦੀ ਹੁਣ ਤੱਕ ਤੇਰਾ ਸਿਰ ਮੋਢੇ ਤੋਂ ਡਿੱਗ ਚੁੱਕਾ ਹੋਣਾ ਸੀ। ਬਸ ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। ਬਾਗੀ ਗੁਰੂ ਦੇ ਬਾਗੀ ਬੱਚੋ, ਸਾਡਾ ਧਰਮ ਕਬੂਲ ਕਰੋ ਜਾਂ ਬੇਰਹਿਮੀ ਨਾਲ ਮਰਨ ਲਈ ਤਿਆਰ ਹੋ ਜਾਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਬਨਾ ਕੀ ਰਹਿਣ ਕਾ, ਤੋ ਆਓ ਹਮਾਰੇ ਪਾਸ। ਕਾਜ਼ੀ ਸਾਹਿਬ ਫਤਵਾ। ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ। ਕਿੱਥੇ ਜਾ ਰਹੇ ਹੋ ਮਾਤਾ ਜੀ? ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿੰਨ ਦਿੱਤਾ ਜਾਵੇ। ਯਾਰ ਇਸ ਹਕੂਮਤ ਨੂੰ ਗੈਰ ਤੋਂ ਬਚਾ। ਮਾਤਾ ਜੀ ਬਸ ਬਸ, ਹੋਰ ਅੱਗੇ ਨਹੀਂ, ਚਲੋ ਤੁਹਾਡੇ ਨਾਲ। ਕਾਜ਼ੀ ਨੇ ਫਤਵਾ ਦੇ ਦਿੱਤਾ ਕਿ ਕੱਲ੍ਹ ਦੋਹਾਂ ਬੱਚਿਆਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ। ਪਰ ਬੱਚਿਆਂ ਦੇ ਮੂੰਹ ਤੇ ਜ਼ਰਾ ਵੀ ਸ਼ਿਕਨ ਨਹੀਂ ਲੱਗਦਾ। ਉਹਨਾਂ ਨੂੰ ਫਤਵਾ ਸਮਝ ਨਹੀਂ ਆਇਆ। ਨਵਾਂ ਤਰੀਕਾ ਲੱਭਿਆ ਸੂਬੇ ਨੇ ਸਜ਼ਾ ਦੇਣ ਦਾ। ਓਏ ਸੁਣਿਆ ਤੁਸੀਂ? ਹਾਂ ਹਾਂ, ਬੱਚਿਆਂ ਨੂੰ ਫਸਾਇਆ ਗਿਆ ਹੈ। ਮੀਆਂ ਇਹ ਗੁਨਾਹ ਹੈ, ਜ਼ੁਲਮ ਹੈ, ਸਰਹੰਦ ਦੀ ਧਰਤੀ ਤੇ ਗਹਿਰ ਬਰਸੇਗਾ। ਨਵਾਬ ਸਾਹਿਬ ਬੱਚਿਆਂ ਨੂੰ ਦੀਵਾਰ ਵਿੱਚ ਚਿਨਣ ਲਈ ਕੋਈ ਵੀ ਮਿਸਤਰੀ ਤਿਆਰ ਨਹੀਂ ਹੋ ਰਿਹਾ, ਪਰ ਹਾਂ ਆਪਣੀ ਕੈਦ ਵਿੱਚ ਸਜ਼ਾ ਕੱਟ ਰਹੇ ਦੋ ਚੋਰ ਭਰਾ ਸ਼ਾਸ਼ਨ ਬੇਗ ਅਤੇ ਵਾਸ਼ਨ ਬੇਗ, ਉਹਨਾਂ ਨੂੰ ਮੈਂ ਤਿਆਰ ਕਰ ਸਕਦਾ ਹਾਂ ਜੇਕਰ ਹਜ਼ੂਰ ਉਹਨਾਂ ਦੀ ਸਜ਼ਾ ਮਾਫ ਕਰ ਦੇਣ ਤਾਂ। ਜਾਓ, ਉਹਨਾਂ ਦੀ ਸਜ਼ਾ ਮਾਫ ਕੀਤੀ। ਬਹੁਤ ਬਿਹਤਰ ਹਜ਼ੂਰ, ਬਹੁਤ ਬਿਹਤਰ। ਦਾਦੀ ਮਾਂ ਅਸੀਂ ਪਾਠ ਵੀ ਕਰ ਲਿਆ, ਮੋਤੀ ਮਹਿਰਾ ਦੁੱਧ ਪਿਲਾ ਕੇ ਵੀ ਤੁਰ ਗਿਆ, ਪਰ ਤੁਸੀਂ ਪੁੱਛਿਆ ਨਹੀਂ ਕਿ ਅੱਜ ਦਰਬਾਰ 'ਚ ਕੀ ਹੋਇਆ। ਪੁੱਤਰ ਉਹੀ ਦਲੀਲਾਂ, ਪੁੱਠੇ ਸਿੱਧੇ ਸਵਾਲ। ਜੋ ਕੁਛ ਵੀ ਹੋਇਆ ਉਸ ਤੋਂ ਅਸੀਂ ਬਹੁਤ ਖੁਸ਼ ਹਾਂ ਦਾਦੀ ਮਾਂ। ਖੁਸ਼ ਹੋ? ਕਿਹੜੀ ਗੱਲ ਦੀ ਖੁਸ਼ੀ ਹੋਈ ਤੁਹਾਨੂੰ? ਅਸੀਂ ਖੁਸ਼ ਹਾਂ ਕਿ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰੇ। ਅਸੀਂ ਖੁਸ਼ ਹਾਂ ਕਿ ਅਸੀਂ ਆਪਣੇ ਗੁਰੂ ਪਿਤਾ ਤੇ ਦਾਦਾ ਜੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ। ਅਸੀਂ ਖੁਸ਼ ਹਾਂ ਕਿ ਅਸੀਂ ਜ਼ਾਲਮਾਂ ਦੇ ਡਰ ਤੋਂ ਆਪਣਾ ਧਰਮ ਨਹੀਂ ਹਾਰਿਆ, ਤੁਹਾਡੇ ਵੱਲੋਂ ਸਿਖਾਈ ਗੁਰਬਾਣੀ ਨੂੰ ਯਾਦ ਰੱਖਿਆ।
मैनू तुहाडे ते फकर है। काजी दा फतवा कहिंदा है कि सानू जिंदा दीवार विच चिण दित्ता जाएगा। फिर की होया, जिंदा दीवार ची चिणणगे, मार थोड़ी देणगे। हाँ दादी माँ, मार थोड़ी देणगे। असी भी बच्चियां वाले हाँ। मैं नहीं चाहती कि कल नू इतिहास के पन्निया ते सूबे सिरहंद दा नौ मासूमा दे कातिल दे रूप विच जानिया जाए। तू चाहनी है कि मैं उस शख्स दे बच्चियां ते रहम करा जिन्हें मुगलिया सल्तनत दे नक विच दम कर रखे है। मैं कुछ नहीं कर सकता, काजी साहब अपना फतवा दे चुके ने। काजी दा फतवा बदलिया जा सकता है, ए मैं जानदी हां। उस फतवे नू किवें बदलना है ਇਹ ਤੁਸੀਂ ਜਾਣਦੇ ਹੋ। ਹੋਸ਼ ਵਿੱਚ ਆਓ ਬੇਗਮ, ਮੈਂ ਉਹਨਾਂ ਬੱਚਿਆਂ ਦੀ ਸਜ਼ਾ ਮਾਫ਼ ਨਹੀਂ ਕਰਾਂਗਾ। ਮੈਂ ਨਹੀਂ ਚਾਹੁੰਦਾ ਕਿ ਸਮੁੱਚੀ ਮੁਗਲਿਆ ਹਕੂਮਤ ਮੈਨੂੰ ਸਿੱਖਾਂ ਦੇ ਗੁਰੂ ਤੋਂ ਡਰਨ ਵਾਲਾ ਡਰਪੋਕ ਕਹਿ ਕੇ ਬੁਲਾਏ। ਤੀਰ ਕਮਾਨ ਚੋਂ ਨਿਕਲ ਚੁੱਕਿਆ ਹੈ, ਹੁਣ ਕੁਝ ਨਹੀਂ ਹੋ ਸਕਦਾ। ਖੁਦਾ ਦੇ ਵਾਸਤੇ ਇੰਜ ਨਾ ਕਰੋ ਖਾਨ ਸਾਹਿਬ, ਇਹ ਜ਼ੁਲਮ ਹੈ, ਇਹ ਜ਼ੁਲਮ ਹੈ। ओ माता, बच्चियां नू तैयार करो, लैन आ रहे हैं, फतवा जारी करना है। ਰੂਹਾਂ ਨਿਆਰੀਆਂ ਰੱਜ ਕੇ ਨਿਹਾਰ ਲਾਂ ਮੈਂ ਸੂਰਤਾਂ।
क्यों अपने दुश्मन आप बन गए हो बच्चो? हाले भी थोड़े कोल वक्त है। हाले भी थोड़े कोल वक्त है काजी साहब, अपनी जिद छड़ दियो, नहीं तो इस धरती ते डुल्या साडा खून एक दिन जरूर रंग लेके आएगा। की रंग ले आएगा? इत्थे तुहाडी याद विच कोई महल बन जाणगे? चला दो इन्हां नूं दीवार विच चिन्ना शुरू कर दियो। ओंकार सतनाम करता पूरख निरपो निर्वैर अकाल मूरत अजूनी सेवा गुरु प्रसाद जब सोच लवो, हाले भी बहुत कुछ हो सकता है। ना दोहा नू बार कटो। ए दो में ता हले जीवदे ने खान साहब। हम जान देकर औरों की जान बचा चले, सिंहों की सल्तनत का ये पौधा लगा चले। गंगू नू इनाम विच मिलिया सोना, कद मिट्टी विच मिलिया, उनू पता भी नहीं चलिया उसकी जमीर इस पाप का बोझ सह न सकी, वो पागल हो गया। दुध की सेवा करने वाले मोती मेहरा नू भी बख्शा नहीं गया, उसनू ते उसके परिवार नू कोल्लू विच पीस के शहीद किया गया। 40 बागी सिंह गुरु साहब तो बेमुख होके पछताए। खदराने की लड़ाई विच उन्होंने अपनियां जाना कुर्बान करके मुक्ति पाई। अजकल ये जगह मुक्तसर के नाम तो जानी जाती है। होरां सिंघां नाल माई भागो भी गुरु साहब नाल कदम मिला के चली। नंदेड़ नू उसने अपना घर बनाया ते बड़ी श्रद्धा नाल खालसे की सेवा की। माता सुंदरी जी ने दिल्ली जाके डेरा लाया ते खालसे दी राजनीतिक मसलियां दी वागडोर संभाली। चारों साहबजादियां दी कुर्बानी नू निरंकार अपने महलां विच संभाल के रखना चाहुंदे सी। इसलिए उन्हां दी याद विच चमकौर ते सरहंद विच
गुरुद्वारे उसारे गए। गुरु साहब ने नवाब मलेरकोटला दी पवित्र सोच नू ऐसा आशीर्वाद दिता कि उसका राजपाठ अज भी कायम है, इथों तक कि मलेरकोटला का हर मुसलमान अज भी गुरु साहब नू मानदा है। गढ़ी दे मालक बुद्धू चंद की नौवीं पीढ़ी अज भी चमकौर साहब के आस पास बड़ी शानो शौकत नाल वसदी है। फिल्म विच दिखाए गए गुरु साहब के तीर हथियार ते जंगी सामग्री बिल्कुल उन्होंने असली हथियारों की नकल है। ये हथियार पीढ़ी दर पीढ़ी गुरु साहब नू पूजन वालों को अज भी मौजूद हैं। जिस वक्त गुरु साहब नू दस्या गया कि छोटे साहबजाद्या नू दीवार विच चिण के वजीर खान ने शहीद किया है, उन्होंने हाथ विच फड़िया एक तीर धरती ते मार के एक बूटा पुट के कहा, इस बेरहमी मुगल सल्तनत दे दिन हुण उंगलां ते गिने जा सकते हैं। ठीक इसे तरह ही होया। 200 साल राज करन तो बाद मुगल सल्तनत अगले कुछ सालों विच ही खत्म हुंदी गई। टोडर मल ने वजीर खान को जाके इच्छा प्रकट की कि वह छोटे साहबजाद्या ते माता जी का संस्कार करना चाहता है। वजीर खान ने उसनू उस बेशकीमती जमीन लैन वास्ते उस उपर सोने दिया मोहरां बिछाउण लई कहा। उसने यही किया ते इस नेक काम दे होण तो बाद उसनू सजाए मौत की सज़ा सुना दिती गई। जेड़े थाने विच माता गुजरी ते छोटे साहबजाद्या नू कैद विच दिखाया गया है वह बिल्कुल उसे दी ही नकल है। जेड़े थाने का कमरा अज भी मोरिंडे विच है। इस पवित्र थां ते गुरुद्वारा साहब स्थापित हैं। जेड़े दरखत थले गुरु साहब नू माछीवाड़े दे जंगलां विच आराम करते हुए दिखाया गया है वो उसे दरखत दी ही रूबरू नकल है। जेड़ा दरखत अज भी माछीवाड़े विच है उस पवित्र थां ते गुरुद्वारा साहब हैं। हमेशा बदी उत्ते नेकी दी जित हुंदी आई है ते हुंदी रहेगी। ठीक 5 साल बाद बंदा सिंह बहादुर सरहंद ते कहर बन के टुटिया। उसके साथी फतेह सिंह ने वजीर खान का सिर कलम किया ते बंदा सिंह ने खालसाई केसरी झंडा सरहंद के किले ते गढ़ दिता। सुच्चा नंद नू बंदा सिंह बहादुर ने सरहंद विच ही मौत दे घाट उतार दिता। काजी दीना खान जान बचा के दिल्ली भज गया। बच्चों शहीद करने वाली कंध उसारन लई शासन बेग ते बाशन बेग नू उन्हां दे इस घिनौने काज लई बंदा सिंह बहादुर ने उन्हां दोहां नू मौत दे घाट उतार दिता। सिंघां ने सरहंद नू फतेह करके उत्थे दे रहन वाले लोगों नू कट्टरवाद मुगलां तो मुक्त करवाया। लोगों ने जी भर के खजाने लुटे ते बंदा सिंह बहादुर लभदा होया उस खजाने को गोडे टेक के जा बैठा। वो टुटी हुई दीवार दियां नीहां कोल जिन्हां विच छोटे साहबजादियां नू शहीद किया गया सी।